मौजूदा फरीद फिरोजपुर जिथे नरेंद्र मोदी की रैली सी प्रदेश के प्रधानमंत्री नरेंद्र मोदी की रैली सी बारिशों के चलते हुए पुख्ता प्रबंध ना होंदे हुए जिहड़ा है रैली रद्द कर दी गई है। देश के प्रधानमंत्री नरेंद्र मोदी रैली में नहीं पहुंचे जिथे वड्डी गिनती दे विच समर्थकों के आने की गल कही जा रही सी। उस तो बाद होर जिहड़ा है मंत्रिमंडल जिहड़ा इत्थे मौजूद सीगा फतेह जंग सिंह बाजवा इत्थे मौजूद से होर जिहड़े ने पंजाब भाजपा के प्रधान अश्विनी शर्मा इत्थे मौजूद सी सारे इत्थे कैप्टन कैप्टन पंजाब दे पूर्व मुख्यमंत्री कैप्टन अमरिंदर सिंह इत्थे मौजूद सन पर देश दे प्रधानमंत्री इत्थे नहीं पहुंचे। तुसीं देख सकदे हो तस्वीरां दे विच कि देश दे प्रधानमंत्री इस वेले नहीं पहुंचे इत्थे बारिश पूरी जोरां ते है बारिश दे चलदे जिहड़ा देश दे प्रधानमंत्री इत्थे नहीं पहुंचे। तुहानूं दिखा देना चाहुंदे हां पिछे दीआं तस्वीरां कि लोग जिहड़े ने हुण वापस जाणा शुरू हो चुके होए ने। हालांकि लोग जिन्ने वी इत्थे प्रशंसक सन उह देश दे प्रधानमंत्री नरेंद्र मोदी नूं सुणन आए सन पर दस दिए थानू कि मौसम के चलद मौसम की खराबी के चलद देख सकते हो कि लोग जड़े ने हम जाने शुरू हो चुके हैं। नरेंद्र मोदी की रैली जी रद्द हो गई हुई है। तुम तस्वीर च एक बार मैं दिखा देना चाहना कि किस तरीके दे नाल देख सकते हो कि हम लोग वापस हो रहे हैं। हालांकि कहा जा रहा है कि बसा भर के लोग इतने आने ने पर बारिश के चलद मौसम की खराबी के चलद देश के प्रधानमंत्री इतने नहीं पहुंच पाए। साढ़े इतने मौजूद ने साडे ब्यूरो चीफ लिबरेट सर। लिबरेट सर किस तरीके देखते हो पहले तो कहा जा रहा है वड्डिया वड्डिया गल्लां कहीं जा रही बसा भर के जिहड़े लोग ने इत्थे पहुंचणगे ट्रक भर के लोग इत्थे पहुंचणगे ना इत्थे लोग पहुंचे तो प्रधानमंत्री आप ही नहीं पहुंचे। देखो मैं पहला भी गल कर चुकिया भी कि ना कि पंजाब के जेडे इस टाइम हकों की गल चल रही है मंगा की गल चल रही है उहदे विच कुदरत भी उस पार्टी का विरोध कर रही है जिहड़ी पार्टी का विरोध वड्डा एक वर्ग पंजाब कर रहा है। कितना कितने इस जे इंतजाम की गल करिए होर सिस्टम की गल करिए तो है ही है लेकिन कितना कितने जो तुम देखोगे हसैनीवाला तो पी एम साहब मुड़ गए ने हूँ अचानक ऐलान किया कि प्रोग्राम समाप्त उन्होंने ये भी नहीं किया कि प्रधानमंत्री नहीं आ रहे। बिल्कुल उन्होंने सीधे प्रोग्राम की समाप्ति कह दी है कि प्रोग्राम समाप्त किया जाता है। हाँ जी हाँ जी हालांकि यह तकरीबन एक घंटा पहला क्लीयर हो गया सीगा तो इन्होंने क्लीयर नहीं किया पर एक गल जरूरी है कि जिन्हें भी इन्होंने कहते गड्डिया भर के बसा भर के आने वो कुछ परसन फिर भी आए काफ़ी समा रुके गए वो खास वर्कर सीगे तो दूसरे खाली कुर्सियां ये दस रही ने कि पंजाब के भाजपा की कुर्सी खाली रहने का एक संकेत मिल गया। गल की जाओ मैं दरखास्त करा कैमरामैन दिखा के हमने हाले सिर्फ एक मिनट का समा नहीं होया इन्होंने रैली की समाप्ति की गल की है तो एक मिनट तो भी पहला तुम दिखा देना चाहना कि तस्वीर के पंडाल जो खाली हो गया कुर्सियां खाली हो गई ने इस की लिबरेट साहब इदा चाहता कि लोग सिर्फ वेट कर रहे सन कि समाप्ति की अनाउंसमेंट हो लोग घर जान। हाँ बिल्कुल एक्चुअली जिहड़े भाजपा के वर्कर सीगे वह इसका इंतजार कर रहे थे जिहड़े जिहड़े खास मेन मेन लीडर लैके आए थे लोगों जां लैके आने की जिन्हें ड्यूटी लगी सी वह वेट कर रहे थे भी किसी तरीके उत्तों ऐलान हो असी जाइए क्योंकि नहीं जिथे इंतजाम प्रति जो गल आ रही थी कि पंजाब के प्रधान की लगता है कि काफ़ी पुछगिछ होएगी जिथे संबंधित विभागों की पुछगिछ होएगी पर एक यानी कि एक होर विषय है पर जिहड़ी मैं गल फिर दोहरावांगा कि पंजाब के बड़े समूह का जो विरोध है एक सत्ताधारी पार्टी प्रति उस नूं कुदरत ने भी आपका हुंगारा दे दिता है तो मैनू लगता है कि पहली बारी ऐसा होया जिवें गलत ना होवां कि एक मौसम की खराबी कारण ते प्रोग्राम यानी देश का प्रधानमंत्री अद चों वापस चला जाए तो फिर एक संकेत यह जाए कि पंजाब दे लोकां दा ते पंजाब दी फिजा दा की माहौल है जो दसदा है कि आने वाले पंजाब दीआं चोणां दे विच उहदे आने वाले नतीजियां नूं संकेत करदा है कि फिर मैं दोहरावांगा भाजपा लई कुर्सी वेली नजर आ रही है। सो लिबरेट साहब साडे नाल इत्थे मक्कर साहब मौजूद ने नाल केडी भंडारी साहब मौजूद ने भंडारी साहब किस तरीके
ਦੇਖਦੇ ਹੋ ਨਰਿੰਦਰ ਭਾਈ ਮੋਦੀ ਹਾਂ ਨੇ ਇੱਥੇ ਆਉਣਾ ਸੀਗਾ, ਪ੍ਰਧਾਨ ਮੰਤਰੀ ਨੇ ਇੱਥੇ ਆਉਣਾ ਸੀਗਾ, ਪਰ ਮੌਸਮ ਦੀ ਖਰਾਬੀ ਨਹੀਂ ਹੋਈ। ਪ੍ਰਬੰਧਨ ਨੂੰ ਤੁਸੀਂ ਦੇਖ ਰਹੇ ਹੋ, ਕੀ ਲੱਗਦਾ ਕਿ ਕਿਉਂ ਨਰਿੰਦਰ ਮੋਦੀ ਸਾਹਿਬ ਨਹੀਂ ਆਏ ਇੱਥੇ? ਦੇਖੋ ਜੀ, ਪਹਿਲਾਂ ਤਾਂ ਮੌਸਮ ਦੀ ਖਰਾਬੀ ਰਹੀ ਆ, ਦੂਸਰਾ ਪੰਜਾਬ ਸਰਕਾਰ ਨੇ ਜੋ ਅੱਜ ਕੀਤਾ ਨਾ ਇਹ ਬਿਲਕੁਲ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਏਗਾ। ਔਰ ਇੰਨਾ ਸਾਡਾ ਬੀਜੇਪੀ ਦਾ ਕਾਰਜਕਰਤਾ ਹੋਰ ਸਟਰੋਂਗ ਹੋ ਕੇ ਬਾਹਰ ਨਿਕਲੇਗਾ। ਕੋਈ ਜਗ੍ਹਾ ਜਗ੍ਹਾ ਇਹਨਾਂ ਧਰਨੇ ਲਵਾ ਕੇ 40-50 ਬੰਦੇ ਖਿਲਾਰ ਕੇ ਸੜਕਾਂ ਦੇ ਉੱਪਰ ਸਾਡੀਆਂ ਬੱਸਾਂ ਰੁਕੀਆਂ ਗਈਆਂ। ਮੈਂ ਖੁਦ ਪਿੰਡਾਂ ਦੇ ਵਿੱਚੋਂ ਨਿਕਲ ਕੇ ਆ ਗਿਆ ਵਾਂ। ਇਹ ਡੈਮੋਕ੍ਰੇਸੀ ਦਾ ਪਾੜ ਨਹੀਂ ਹੈ, ਹਰ ਬੰਦੇ ਨੂੰ ਆਪਣਾ ਅਧਿਕਾਰ ਗੱਲ ਕਰਨ ਦਾ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਪੰਜਾਬ ਕੁਝ ਦੇਣ ਆ ਰਹੇ ਸੀਗੇ ਤੇ, ਲੇਕਿਨ ਜੋ ਚੰਨੀ ਸਰਕਾਰ ਨੇ ਕੀਤਾ ਵਾ ਇਹ ਲੋਕ ਇਹਨਾਂ ਨੂੰ ਮਾਫ਼ ਨਹੀਂ ਕਰਨਗੇ। ਲੋਕਾਂ ਨੂੰ ਮਾਫ਼ ਪਟਾਰੀ ਸਾਹਿਬ ਲਗਾਤਾਰ ਕਿਹਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਬੀਜੇਪੀ ਦਾ ਵਿਰੋਧ ਕੀਤਾ ਜਾਊਗਾ ਜਦੋਂ ਵੀ ਰੈਲੀ ਦਾ ਪੂਰਾ ਵਿਰੋਧ ਕੀਤਾ ਜਾਏਗਾ। ਕਿਸਾਨਾਂ ਨੇ ਤਾਂ ਇਹ ਗੱਲ ਕਹਿ ਦਿੱਤੀ ਸੀ ਕਿ ਮੋਦੀ ਸਾਹਿਬ ਦਾ ਜਿਹੜਾ ਜਹਾਜ਼ ਹੈ ਉੱਥੇ ਲੈਂਡ ਨਹੀਂ ਕਰਨ ਦਿੱਤਾ ਜਾਏਗਾ। ਦੇਖੋ ਜੀ, ਕਿਸਾਨ ਨੇ ਸਾਰੇ ਗੱਲਾਂ ਦਾ ਮੰਨ ਲਈ ਮੋਦੀ ਸਾਹਿਬ ਨੇ, ਇਸ ਤਰੀਕੇ ਨਾਲ ਨਹੀਂ ਹੁੰਦਾ ਗਾ। ਜਾਂ ਦੇਖੋ ਨਾ, ਸਾਰੀਆਂ ਗੱਲਾਂ ਤਾਂ ਉਹਨਾਂ ਦੀ ਮੰਨ ਲਈ ਆ ਤੇ ਹੱਲੇ ਵੀ ਕਿਸਾਨਾਂ ਦੇ ਮਨ 'ਚ ਕੋਈ ਰੰਜਿਸ਼ ਹੈਗੀ ਆ, ਫਿਰ ਤਾਂ ਰੱਬ ਹੀ ਜਾਣਦਾ ਜੀ। ਫਿਰ ਤਾਂ ਦੇਖੋ ਇਹ ਕੋਈ ਗੱਲ ਖਰੀ ਨਹੀਂ ਹੈਗੀ, ਕਿਸਾਨਾਂ ਵਾਸਤੇ ਖਰੀ ਗੱਲ ਹੈਗੀ। ਠੀਕ ਹੈ, ਸੋ ਇਸ ਤਰ੍ਹਾਂ ਸਾਡੇ ਕੀ ਪਟਾਰੀ ਸੋ ਅਸੀਂ ਇੱਥੇ ਸਰਬਜੀਤ ਸਿੰਘ ਮੱਕੜ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੱਕੜ ਸਾਹਿਬ, ਕਿਸ ਤਰੀਕੇ ਦੇਖਦੇ ਹੋ ਤੁਸੀਂ ਕਿ ਹੁਣ ਤੁਹਾਡੇ ਜਦੋਂ ਸ਼ੁਰੂ ਆਪਾਂ ਕੀਤਾ ਸੀਗਾ ਤੁਹਾਡੇ ਨਾਲ ਵੀ ਗੱਲ ਕੀਤੀ ਸੀ, ਤੁਸੀਂ ਕਿਹਾ ਸੀ ਕਿ ਪ੍ਰਬੰਧ ਕਿਤੇ ਨਾ ਕਿਤੇ ਕਮੀ ਨਜ਼ਰ ਆ ਰਹੀ ਹੈ, ਪਰ ਹੁਣ ਅੱਜ ਮੋਦੀ ਸਾਹਿਬ ਖੁਦ ਹੀ ਨਹੀਂ ਇੱਥੇ ਪਹੁੰਚੇ, ਵਾਅਦੇ ਕੀਤੇ ਗਏ ਸੀਗੇ ਵੱਡੇ ਵੱਡੇ ਪ੍ਰੋਜੈਕਟ ਐਲਾਨੇ ਜਾਣਗੇ। ਜਦੋਂ ਪੰਜਾਬ ਸਰਕਾਰ ਨੇ ਕਹਿਤਾ ਕਿ ਅਸੀਂ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਸਾਡੇ ਕੋਲ ਵਿਵਸਥਾ ਨਹੀਂ ਹੈਗੀ, ਤੇ ਉਹ ਵਾਪਸ ਮੁੜ ਗਏ। ਇਹ ਨਹੀਂ ਮੈਨੂੰ ਪਤਾ ਕਿੱਥੇ ਤੱਕ ਆਏ ਨੇ। ਜੇ ਇੰਨਾ ਵੱਡਾ ਇੰਤਜ਼ਾਮ ਕੀਤਾ, ਮੋਦੀ ਸਾਹਿਬ ਨੇ ਅਨਾਉਂਸ ਕੀਤਾ, ਸਾਰੀਆਂ ਅਖਬਾਰਾਂ ਤੁਸੀਂ ਪੜ੍ਹੀਆਂ ਨੇ, ਇਹਨਾਂ ਨੇ ਪ੍ਰਧਾਨ ਮੰਤਰੀ ਦਾ ਨਿਰਾਦਰ ਕੀਤਾ ਤੇ ਰੈਲੀ ਜਿਹੜੀ ਇਹ ਹੋ ਗਈ, ਪਰ ਮੋਦੀ ਸਾਹਿਬ ਨਹੀਂ ਆ ਸਕੇ। ਕਿਹਾ ਜਾ ਰਿਹਾ ਕਿ ਮੋਦੀ ਸਾਹਿਬ ਹੁਸੈਨੀਵਾਲਾ ਆਏ ਨੇ, ਹੁਸੈਨੀਵਾਲਾ ਆਉਣ ਤੋਂ ਬਾਅਦ ਉਹ ਵਾਪਸ ਗਏ ਨੇ? ਮੈਨੂੰ ਸ਼ਿਓਰ ਨਹੀਂ, ਪਰ ਜੇ ਉਹ ਆਏ ਨੇ ਤੇ ਪੰਜਾਬ ਸਰਕਾਰ ਦੀ ਨਲੈਕੀ ਕਰਕੇ ਵਾਪਸ ਗਏ ਨੇ। ਨਹੀਂ ਇੰਨੀ ਗੱਲ ਕਹਿ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸੁਣਨ ਲਈ ਇੰਨਾ ਇਕੱਠ, ਜਿੰਨਾ ਵੀ ਇਕੱਠ ਇੱਥੇ ਹੋਇਆ ਸੀਗਾ ਉਹ ਵੇਟ ਕਰ ਰਹੇ ਸੀ। ਤੁਸੀਂ ਖਾਸ ਜਲੰਧਰੋਂ ਤੁਰ ਕੇ ਇੱਥੇ ਆਏ ਸੀ, ਤੁਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਇੱਥੇ ਆਏ ਸੀ, ਕੀ ਪ੍ਰਧਾਨ ਮੰਤਰੀ ਸਾਹਿਬ ਨੇ ਇੰਨਾ ਨਹੀਂ ਸਮਝਿਆ ਕਿ ਇੰਨੀ ਬਾਰਿਸ਼ ਦੇ ਵਿੱਚ ਲੋਕ ਇੱਥੇ ਖੜੇ ਨੇ, ਉਹਨਾਂ ਦੇ ਲਈ ਕਿਤੇ ਨਾ ਕਿਤੇ ਆਇਆ ਜਾਵੇ, ਚਾਹੇ ਚਿਹਰਾ ਦਿਖਾ ਕੇ ਚਲੇ ਜਾਂਦੇ? ਨਹੀਂ ਨਹੀਂ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦਾ ਇੱਕ ਸਟੈਂਡਰਡ ਆ, ਬਿਲਕੁਲ ਪੰਜਾਬ ਸਰਕਾਰ ਨੇ ਪ੍ਰੋਵਾਈਡ ਕਰਨਾ ਹੁੰਦਾ, ਭਾਵੇਂ ਜਿੰਨੀ ਮਰਜ਼ੀ ਜਿਹੜੀ ਸਿਕਿਉਰਿਟੀ ਹੋਵੇ ਜੀ, ਰਸਤੇ ਪ੍ਰੋਵਾਈਡ ਕਰਨੇ ਹੁੰਦੇ ਨੇ ਜੀ, ਰਸਤੇ ਇਹਨਾਂ ਨੇ ਬੰਦ ਕਰਾਤੇ ਜੀ, ਰਸਤਿਆਂ 'ਚ ਅਸੀਂ ਵੀ ਲੰਘ ਕੇ ਆਏ, ਪਿੰਡਾਂ 'ਚ ਹੋ ਕੇ ਆਏ ਹਾਂ, ਸਾਡੀਆਂ ਕਾਰਾਂ ਤਾਂ ਆ ਗਈਆਂ, ਬੱਸਾਂ ਵੀ ਆ ਗਈਆਂ, ਪਰ 50% ਬੱਸਾਂ ਅਜੇ ਰਸਤੇ ਦੇ ਵਿੱਚ ਨੇ। ਇਹ ਰੈਲੀ 4 ਵਜੇ ਤੱਕ ਚੱਲਣੀ ਸੀ, ਪਰ ਲੇਕਿਨ ਇਹ ਪੰਜਾਬ ਸਰਕਾਰ ਨੇ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੂੰ ਆਉਣੋਂ ਰੋਕ ਦਿੱਤਾ, ਪਰ ਰੈਲੀ ਮੀਂਹ ਦੇ ਵਿੱਚ ਵੀ ਕਾਮਯਾਬ ਹੋ ਗਈ, ਲੱਖਾਂ ਦੀ ਗਿਣਤੀ 'ਚ ਲੋਕ ਆ ਗਏ। ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਰ ਸਾਡਾ ਸਰਬਜੀਤ ਸਿੰਘ ਮੱਕੜ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਗਈ, ਪਰ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ ਪ੍ਰਬੰਧਾਂ ਦੀ, ਤਾਂ ਪ੍ਰਬੰਧਾਂ ਦੇ ਵਿੱਚ ਵੀ ਇੱਕ ਵੱਡਾ ਜਿਹੜਾ ਹੈ ਲੈਕ ਦੇਖਣ ਨੂੰ ਮਿਲਿਆ, ਪ੍ਰਬੰਧ ਜਿਹੜੇ ਪੁਖਤਾ ਨਹੀਂ ਸਨ, ਬਾਰਿਸ਼ ਦਾ ਅੰਦਾਜ਼ਾ ਕਿਤੇ ਨਾ ਕਿਤੇ ਮੌਸਮ ਨੂੰ ਦੇਖ ਕੇ ਕਿਹਾ ਜਾ ਰਿਹਾ ਕਿ ਪ੍ਰਬੰਧਕਾਂ ਨੂੰ ਪਤਾ ਸੀ, ਬਟ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਹੈ ਨਹੀਂ ਹੋ ਪਾਇਆ। ਸੋ ਲਿਬਰੇਟ ਸਾਹਿਬ ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ, ਕਿਉਂਕਿ ਆਪਾਂ ਮੱਕੜ ਸਾਹਿਬ ਨੂੰ ਵੀ ਗੱਲ ਕਰ ਰਹੇ, ਪਟਾਰੀ ਸਾਹਿਬ ਨੂੰ ਵੀ ਗੱਲ ਕਰ ਰਹੇ, ਹੁਣ ਸਿੱਧਾ ਇਲਜ਼ਾਮ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਪਾਇਆ ਜਾ ਰਿਹਾ? ਨਹੀਂ, ਦੇਖੋ ਜਿਵੇਂ ਇੱਕ ਸੁਲਝੇ ਹੋਏ ਆਗੂ ਆਪਦੀ ਗਲਤੀ ਜਾਂ ਜਿੱਥੇ ਮਾਹੌਲ ਉਹਨਾਂ ਵੱਲ ਬਣਦਾ ਨਾ ਨਜ਼ਰ ਆਵੇ ਤਾਂ ਉਹ ਇਸ ਤਰ੍ਹਾਂ ਦੀ ਤਕਨੀਕ, ਇਸ ਤਰ੍ਹਾਂ ਦਾ ਨੁਕਤਾ ਇਸਤੇਮਾਲ ਹੀ ਕਰਦੇ ਆ। ਹੁਣ ਜਿਵੇਂ ਮੱਕੜ ਸਾਹਿਬ ਕਹਿ ਰਹੇ ਸੀਗੇ ਕਿ ਰੈਲੀ ਸਫਲ ਹੋਈ, ਇਹ ਤਾਂ ਨਹੀਂ ਕਿਹਾ ਜਾ ਸਕਦਾ। ਚਲੋ, ਉਹਨਾਂ ਨੇ ਹੁਣ ਆਪਦੀ ਪਾਰਟੀ ਦੀ ਗੱਲਬਾਤ ਕਰਨੀ ਹੈ ਜੋ ਹੈ, ਪਰ ਦੋ ਗੱਲਾਂ ਕਲੀਅਰ ਨੇ, ਜਿੱਥੇ ਪੰਜਾਬ ਦੀ ਫਿਜ਼ਾ ਭਾਜਪਾ ਦੇ ਹੱਕ 'ਚ ਨਹੀਂ ਹੈ, ਉੱਥੇ ਯਾਨੀ ਕਿ ਪੰਜਾਬ ਦੀ ਜਿੱਥੇ ਸਰਕਾਰ ਵੀ ਉਹਨਾਂ ਦੇ ਹੱਕ 'ਚ ਨਹੀਂ ਹੈ, ਅਤੇ ਲੋਕਾਂ ਦੀ ਜਿਹੜੀ ਪੁਕਾਰ ਹੈ ਕਿਤੇ ਨਾ ਕਿਤੇ ਇਹ ਕੁਦਰਤ ਦੇ ਜ਼ਰੀਏ ਕਹਿ ਰਹੀ ਹੈ ਕਿ ਭਾਜਪਾ ਦਾ ਭਵਿੱਖ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲਾਂ ਦੇ ਘੇਰੇ 'ਚ ਹੈ। ਬਹੁਤ ਬਹੁਤ ਧੰਨਵਾਦ ਲਿਬਰੇਟ ਸਾਹਿਬ। ਸੋ ਇਹ ਸਨ ਸਾਡਾ ਆਰ ਐਸ ਲਿਬਰੇਟ, ਸਾਡੇ ਬਿਊਰੋ ਚੀਫ, ਅਸੀਂ ਗੱਲ ਕੀਤੀ ਮੱਕੜ ਸਾਹਿਬ ਦੇ ਨਾਲ, ਕਿਰਨ ਮਿਡਾਰੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤਾਂ ਇਹ ਗੱਲ ਕਹਿ ਦਿੱਤੀ ਕਿ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਸਿਕਿਉਰਿਟੀ ਨਹੀਂ ਮਿਲੀ, ਪਰ ਜਿਹੜਾ ਹੈ ਕਿਤੇ ਨਾ ਕਿਤੇ ਮੌਸਮ ਦਾ ਜਿਹੜਾ ਮਿਜਾਜ਼ ਦੇਖਿਆ ਹੋਵੇ, ਮੌਸਮ ਦੇ ਮਿਜਾਜ਼ ਨੇ ਵੀ ਕਿਤੇ ਨਾ ਕਿਤੇ ਲਿਬਰੇਟ ਸਾਹਿਬ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਭਾਜਪਾ ਦਾ ਵਿਰੋਧ ਕੀਤਾ। ਜੇਕਰ ਗੱਲ ਕੀਤੀ ਜਾਵੇ ਵਾਅਦਿਆਂ ਦੀ, ਤਾਂ ਇੱਕ ਵੱਡੇ ਵਾਅਦਿਆਂ ਦੀ ਸੂਚੀ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੈ ਕੇ ਆਉਣ ਲੱਗੇ ਸਨ ਇੱਥੇ, ਵੱਡੇ ਜਿਹੜੇ ਪ੍ਰੋਜੈਕਟ ਉਹਨਾਂ ਦੀ ਇਨੋਗਰੇਸ਼ਨ ਦੀ ਗੱਲ ਕੀਤੀ ਜਾ ਰਹੀ ਸੀ, ਪਰ ਬਾਰਿਸ਼ ਦੇ ਚੱਲਦਿਆਂ ਜਿਹੜਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਨਹੀਂ ਪਹੁੰਚੇ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਸਨ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਸੰਬੋਧਨ ਕਰਨ ਇੱਥੇ ਨਹੀਂ ਪਹੁੰਚੇ। ਕੈਮਰਾ
जे तुसी एक्सप्रेस एंट्री दे विच या PNP दे थ्रू या LMIA दे थ्रू या जॉब ऑफर दे थ्रू जाके पक्के तौर ते सेटल होना चाहते हो या तुसी स्टूडेंट वीज़ा ते कैनेडा या ऑस्ट्रेलिया स्कॉलरशिप दे नाल घट फीस ते तुहाडे एजुकेशन च गैप है ते तुसी पढ़ के जे सेटल होने का सपना पूरा करना चाहते हो तुसी हेठ लिखे नंबरों ते कॉल कर सकते हो। खबर की ताज़ा अपडेट के लिए साड़े YouTube चैनल नूं सब्सक्राइब करो, Facebook चैनल नूं लाइक अते शेयर करो।